الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين اللهم صل على محمد وآل محمد وعجل فرج آل محمد صلوات پڑھو بابا زبولان اللہم صلی علیہ درود پڑھنا ایک بڑی اہم عبادت مل کے صلوات پڑھو خوشنودی منتظر زمانہ دی خاطر درود بھیجو اللہ اکھا بند کر کے استقبال روح معصومہ دی خاطر درود بھیجو اللہ اللہم جڑے موالی بیٹھو حیدر اقرار دے مل کے نام امیر دے گونجو حیدر مہربانی ہاں شریفہ سب تو پہلے تو میری دعا آئی نے کہ مولا کائنات تو ان کل دنیا دے دکھاں تکلیفاں تو محفوظ رکھ ساڑی اس نازک دور دیا مجلساں خلق کے عالم حقیقی بادشاہ عبادت شمار کرے شغل شمار نہ کرے اس نازک دور دے وچ ہر شریف دی عزت محفوظ رہ مریہ حسین حسین کریں دے اٹھی ہوئی علی علی کریں دے دامن پنجاں تے باہراں دوے ہاتھ اساں گنہگاراں دا ہووے خدا تعالیٰ بانی مجلس جناب شیرازی صاحب دی پوری وچھائی مولا منظور تے مقبول فرماوے انہا لوگاں در رزق وچ مولا کائنات برکت پاوے انہا دے خرچ اخراجات نظر نیاز دربار زہرا وچ مولا منظور تے مقبول فرماوے انہا دے جتنے بھی مرحومین ان مولا انہاں نوں کروٹ کروٹ جنت نصیب فرماوے مولا انہاں دے صغیرہ کبیرہ گناہ معاف فرماوے مولا انہاں دیاں قبراں منور فرماوے تساں جتنے آئے بیٹھے اس دربار عالی وچ مولا تہاڈا ٹرایا منظور تے مقبول فرماوے ہن درود بھیجو آل محمد دی ذات اللہم صلی دیر سارے بیٹھے ہو صلوات سارے ہیں یاد مل کے صلوات پڑھو اللہ صلی علی محمد ہے اجازت میں پڑھائی شروع کرا جناب دا بھی حکم ہے میں تھوڑا جہا پڑھ لوا امام حسین بادشاہ تو انہوں بڑے رنگ لاوے مولا تو انہوں کوئی دکھ تکلیف دے وے ہی نہیں حکم دی تعمیل ضروری آئی تو اڑا موڑ ہوئے دیکھ شیر قصیدے دا سنا مچا تو اڑی حیاتی ہوئے او دے بعد ایک جملہ مصحب دا کہ میری حاضری مکمل ہو جائے ٹھیک ہے تیری حیات ہاں جی اچھا جی ٹھیک ہے جی سارے قصیدے پڑھ دینے ہیں اللہ تواڑی حیاتی کرے یا علی ان نکلے رہے نہیں مننی واجبات چے اللہ تو انہوں بڑے رنگ لاوے چلو جی اچھا جی بھائی ایک ایک شیر قصیدے دا تم ہاتھ تک کھول تو تا بیر بیر ویکھن لگ گئوں میں تیرا ادھار دے منا
اللہ رنگ لاوی مل کے درود بھیجو آل محمد دی ذات اللہم صلی اللہ درود ایک ایسی عبادت ہے جس سے خود خدا شریک مل کے صلوات پڑھو اللہ آ جاؤ بھائی میرے بعد جناب خان اصغر خان صاحب بہت اچھے پڑھ دیں یہ حوصلہ افزائی کرنی ہے پھر جناب ملک علی رضا صاحب یہ میرے تو کوئی کروڑا درجے چنگا نے پڑھانا لے مشتاق شاہ تو بانی ہے تھوڑی حیاتی کا گل ہے تو میں ہی دسیا ہے تیریاں حیاتیاں میں تو دعائیں کریں کھلو ہے مل کے درود بھیجو آل محمد دی ذات اللہم صلی اللہ اے شمس کے میرے نجوم تجلی علی کا ہے شمس کے میرے تواریاں زندگیاں اللہ علی کا ہے شمس کے میرے نجوم بیٹا میں ادھر ویکھنا میں بندے دے ہتھ ہی پائے وینا تیری جرات تو دادا ویکھے میں تجلی علی کا ہے شمس قمر نجوم میں تجلی علی کا ہے شمس قمر نجوم تیری حیاتی علی کا ہے شمس قمر واریاں جوانیاں سلامت رہیں بولنا ہے ایک مجلس عبادت ہے جس سے بولوں نے عبادت ہے نجوم تجلی جڑا بندہ سیر ہلاوے میں نو چتا چڑھتا ہے شمس قمر نجوم سید علی کا ہے شمس قمر خون والے مرضی والا میرے نال نہ بولے میں تیر رات خواب چ ملسا شمس قمر نجوم تجلی علی کا ہے علی کا ہے سر نہیں ہلانا منہ بولنا نجوم تجلی علی کا ہے شمس قمر زندہ باد یہ تو ادھر ود دے پائیں سارے شمس قمر سید تجلی علی کا شمس قمر نجوم تواڈیاں زندگیوں ہوئے تو انتا شالا کو جن ہوئے شمس کمر جیو میں در بیت علی کا ہے شمس کمر نجو میں تجلی علی کا ہے شمس کمر علی کا ہے جو کچھ ہے کائنات تو وہ واللہ علی کا ہے کیا بات ہے کیا بات ہے تانوں مولا رنگ لاوے علی کا ہے شمس واڑیاں جوانیاں سلام تجلی کا ہے مونجیو کونی حیاتیو میں یاد یا علی تواریاں زندگیاں میرا آج دی رات براک لے کے آیا سردار ملیکہ الہ دا حجرہ نوری پلنگ نبوت آرام رسالت دے پیران دیاں تلیاں چمیاں نبوت نو ٹھنڈک محسوس ہوئی رسالت دیا کھلی
ਸਰਦਾਰ ਮਲੈਕਾ ਤੇ ਹਸਨੈਨ ਦੇ ਨਾਂ ਨੇ ਬਤੂਲ ਦੇ ਬਾਬੇ ਦੀ ਦੀਦ ਪਈ, ਜਿਹਨਾਂ ਮੂੰਹ ਜ਼ਬਾਨਾਂ ਹੋਵੇ ਨਾ। ਫਰਮੈਂਦੇ ਨੇ ਜਿਬਰਾਈਲੇ ਜਾਕਾ ਜਿਬਰਾਈਲਾ ਕਿਵੇਂ ਆਇਆ ਮੌਲੋਸ ਭੇਜਿਆ ਅੱਲਾਹ, ਉਹਦੇ ਹੁਕਮ ਤੋਂ ਬਗੈਰ ਮੇਰਾ ਪਰ ਇੱਕ ਇੰਚ ਨਹੀਂ ਹਲ ਸਕਦਾ, ਉਸ ਕਰੀਮ ਭੇਜਿਆ ਤੈਂ ਕਰੀਮ ਦੇਰ ਉਹਲਾ ਪਿਆ ਦੇ ਅਰਸ਼ ਪਿਆ, ਅਰਸ਼ ਪੇ ਤੂੰ ਹੀ ਬੋਲ, ਅਰਸ਼ ਪੇ ਆ ਅਰਸ਼ ਮੁਅੱਲਾਹ ਕਰ ਜਾ। ਹਾਂ ਜਿਹੜੇ ਅਲੀ ਵਾਲੇ ਹਲਾਲੀ ਮਵਾਲੀ ਆਏ ਬੈਠੇ ਹੋ ਤੇਰੀ ਹਯਾਤੀ। ਫਰਮੈਂਦੇ ਨੇ ਕਿਉਂ ਜਿਬਰਾਈਲ ਮੈਂ ਜਾਣਾ ਤੇ ਮੁਅੱਲਾ ਆਉਣਾ, ਪਹਿਲੇ ਤਾਂ ਕੋਈ ਨਹੀਂ। ਆਖਸ਼ ਮੌਲਾ ਤੈਨੂੰ ਉਹ ਸਮਝੇ ਸ਼ਿਰਾਜ਼ੀ ਜੀ, ਤੈਨੂੰ ਉਹ ਸਮਝੇ ਉਹਨੂੰ ਤੂੰ ਸਮਝੇ, ਮੇਰੀ ਸਮਝ ਤੂੰ ਉਹੀ ਬਹਿਰੇ ਤੂੰ ਹੀ ਬਹਿਰੇ। ਮੈਂ ਤੱਕ ਮੁਲਾਜ਼ਮਾਂ ਡਾਕੀਆਂ ਮੈਨੂੰ ਆਖੇ ਸਮਝ ਮੇਰੇ ਮਹਿਬੂਬ ਨੂੰ ਲੈ ਆ। ਸਰਵਰ ਕਾਇਨਾਤ ਫਰਮੈਂਦੇ ਨੇ ਕਿਹੜੀ ਚੀਜ਼ ਤੇ ਜਾਣਾ ਹੈ ਮੌਲਾ ਬੁਰਾਕ, ਬੇਟਾ ਵੀ ਉਬਾਸੀ ਲਈ ਆਈ ਬਛੜਾ, ਬੁਰਾਕ ਜਾਣ ਦਿਓ ਬਰਕ ਬਿਜਲੀ, ਢੇਰ ਸਾਰੀਆਂ ਇਕੱਠੀਆਂ ਬਿਜਲੀਆਂ ਬੁਰਾਕ। ਤੁਹਾਡੇ ਨਬੀ ਉੱਠੇ ਨਾਲਾਇਨ ਪਾਈ, ਨਾਲਾਇਨ ਪਾ ਕੇ ਬੁਰਾਕ ਤੇ ਸਵਾਰ ਹੋ ਕੇ ਅਰਸ਼ ਆਜ਼ਮ ਤੇ ਚਲੇ ਗਏ। ਪਰਦੇ ਵਾਦਤ ਦੇ ਕੋਲ ਮੁਹੰਮਦ ਪਹੁੰਚੇ, ਅੰਦਰੋਂ ਆਵਾਜ਼ ਆਈ ਉਦਨੋਂ ਮਿੰਨੀ ਉਦਨੋਂ ਮਿੰਨੀ, ਹੋਰ ਕਰੀਬਾ ਹੋਰ ਕਰੀਬਾ ਬਾਉ ਹੋਰ ਕਰੀਬਾ। ਭਾਈ ਕਿਆ ਬਾਤ ਹੈ ਤੁਹਾਡੀ, ਮੁਹੰਮਦ ਕਰੀਬ ਗਏ, ਇਹਦਾ ਸਿਰ ਉੱਤਾ ਕਰੇ ਤੇਰੀਆਂ ਯਾਦੀਆਂ ਪਿਛਲਾ ਬਜੜਾ। ਮੁਹੰਮਦ ਕਰੀਬ ਗਏ, ਪਰਦੇ ਦੇ ਅੰਦਰ ਹੱਥ ਬਾਹਰ ਆਇਆ ਹੱਥ, ਮੁਹੰਮਦ ਪਾਕ ਨੇ ਡਿੱਠਾ ਹੱਥ, ਹੈ ਇਹ ਹੱਥ ਇਹ ਹੱਥ, ਸਾਰੇ ਤਾਂ ਕੱਦਾਂ ਨੇ ਨਾ ਬਾਈ, ਸਮਝਦਾਰ ਹੀ ਤੁਹਾਡਾ ਇਹ ਹੱਥ। ਫਰਮਾਇਦੇ ਨੇ ਛੋੜ ਉੱਥੇ ਆਇਆ ਇੱਥੇ ਆਇਆ ਇਹ ਹੱਥ ਹੈ, ਪਹਿਲੇ ਇਹ ਹੱਥ। ਮੁਹੰਮਦ ਪਰੇਸ਼ਾਨ, ਜਿਸ ਜ਼ਾਤ ਸਦੇ ਆਈ ਮੁਹੰਮਦ ਪਾਕ ਉਸ ਤੇ ਮੁਖਾਤਬ ਹੋਏ, ਮੁਸਕਰਾ ਕੇ ਫਰਮਾਇਦੇ ਨੇ ਹੈਰਾਨ ਕਰ ਦਿਆ ਮੁਝੇ ਤੂਨੇ ਦਿਖਾ ਕੇ ਹਾ ਛੱਲਾ ਅਲੀ ਇਸ, ਕਿਆ ਬਾਤ ਹੈ ਕਿਆ ਬਾਤ, ਛੱਲਾ ਅਲੀ ਕਹੇ ਸ਼ਮਸੋ ਕਮਰ ਨਜਹਿ ਤਜੱਲਾ ਅਲੀ ਕਹੇ, ਤੁਹਾਡੀਆਂ ਜ਼ਿੰਦਗੀਆਂ ਬਜੀ ਦੋ ਸ਼ੇਰ ਹੋਰ ਹੀ ਕਸੀ ਬਹੁ ਜੀਓ, ਦੋ ਸ਼ੇਰ ਹੋਰ ਸੁਣੋ ਤਾਂ ਪਤਾ ਹੈਦਰ ਮੌਲਾ। ਅੱਛਾ ਜੀ ਚਲੋ ਉਹ ਸੁਣਾ ਦਿੰਦੇ ਹਾਂ ਜੀ, ਸ਼ਾਹ ਸਾਹਿਬ ਦਾ ਹੁਕਮ ਹੈ, ਉਹ ਬਾਬੇ ਉਹਨਾਂ ਦਾ ਕਸੀਦਾ ਲਿਖਿਆ ਵਾਲਿਦ ਸਾਹਿਬ ਦਾ। ਹਾਂਜੀ ਜੀ ਬਿਲਕੁਲ ਜੀ, ਵੱਡਾ ਜੀ ਲਿਖਣ ਵਾਲੇ ਚਲੇ ਗਏ ਪੜ੍ਹਨ ਵਾਲੇ ਚਲੇ ਗਏ ਜੀ, ਤੁਹਾਡੀ ਹਯਾਤੀ ਹੋਵੇ ਮੌਜੂ ਉਹ ਚੱਲਦਾ ਪਿਆ ਉਹ ਜਨਾਬ ਮੈਂ ਸ਼ੇਰ ਉਹ ਹੀ ਸੁਣਾ ਦੇਣ ਬਿਲਕੁਲ ਦਰੂਦ ਭੇਜੋ ਵਾਲੇ ਮੁਹੰਮਦ ਦੀ ਜ਼ਾਤ ਲਾ ਆਉਂਦਾ ਹੀ ਨੇ। ਸਲਵਾਤ ਚੱਟੀ ਸਮਝ ਕੇ ਨਾ ਪੜ੍ਹੀ ਕਰੋ, ਇਬਾਦਤ ਸਮਝ ਕੇ ਪੜ੍ਹੀ ਕਰੋ। ਲਾ ਸੁਣੀ ਜਾਏ ਆਰੇ ਸ਼ੇਮ ਅੱਲਾ ਤੇ ਮਹਿਮਦ ਜੁਤੀ ਯਾ ਪਾਵੇ ਦੇ, ਉਹ ਸੁਣੇ ਜਾਏ ਆਰੇ ਮੈਂ ਗਲਤ ਨਹੀਂ ਯਾਦਾ ਪਿਆ ਤੇ ਮਹਿਮਦ
ਤੇ ਆ ਪਵੈ ਓ ਸੁਣਿਆ ਹੈ ਆਰੇ ਸ਼ੇ ਤੇਰੀ ਹਯਾਤੀ ਹੋਵੇ ਪਵੈ ਓ ਸੁਣਿਆ ਹੈ ਆਰੇ ਸ਼ੈ ਐਮ ਜਿਹੜੇ ਅਲੀ ਆਲੇ ਹਲਾਲੀ ਮਵਾਲੀ ਆਏ ਬੈਠੇ ਹੋ ਸਾਦਿਕ ਆਲੇ ਮੁਹੰਮਦ ਦਾ ਫਰਮਾਨ ਹੈ ਜਿਹੜਾ ਬੰਦਾ ਸਾਡੀ ਫਜ਼ੀਲਤ ਸੁਣ ਕੇ ਖੁਸ਼ ਹੋਵੇ ਔਰ ਆਸ਼ਿਸ਼ ਕਰਕੇ ਦਾਤ ਦੇਵੇ ਸਾਡੀ ਫਜ਼ੀਲਤ ਦੀ ਗਵਾਹੀ ਦੇਵੇ ਉਹ ਬੰਦਾ ਆਪਣੀ ਮਾਂ ਦਾ ਸ਼ੁਕਰੀਆ ਅਦਾ ਕਰੇ ਜਾਣੂ ਹਲਾਲ ਨਾ ਜਾਇਆ ਸੁਣਿਆ ਹੈ ਆਰੇ ਬੜੀ ਮਿਹਰਬਾਨੀ ਕੀ ਬਲਾ ਅੱਲਾਹ ਇਨਾਮ ਨਹੀਂ ਹੈ ਨਿਆਜ਼ ਸੁਣਿਆ ਹੈ ਆਰੇ ਵੇਖਣਾ ਮੈਂ ਤੇਰੇ ਸਾਡਾ ਨਬੀ ਅਰਸ਼ ਤੇ ਜੁੱਤੀਆਂ ਪਾ ਕੇ ਵਹਿੰਦਾ ਓ ਸੁਣਿਆ ਹੈ ਆਰੇ ਸ਼ੇ ਦਰਵੇਖ ਹਰ ਚਾਵਣ ਆਈ ਲਈ ਆ ਸੁਣਿਆ ਆਰੇ ਸ਼ੇ ਮਾਲਾ ਹਯਾਤੀ ਤੇਰੀ ਹਯਾਤੀ ਹਾਂਜੀ ਬਈ ਅੱਲਾਹੁ ਅਕਬਰ ਯਾ ਰਸੂਲ ਅੱਲਾ ਯਾ ਅਲੀ ਯਾ ਅਲੀ ਬਈ ਤੁਹਾਡੀ ਕਿਆ ਬਾਤ ਹੈ ਉੱਤਾ ਪਾ ਕੇ ਵਹਿੰਦਾ ਹੈ ਉੱਤੇ ਉੱਤੇ ਕਹਿ ਆਲਮ ਕਹਿ ਫਾਜ਼ਿਲ ਕਹਿ ਮੌਲਵੀ ਕਹਿ ਮੁਫਤੀ ਕਹਿ ਮੁਬੱਲਿਗ ਕਹਿ ਮੁਦਰਿਸ ਕਹਿ ਮੁਹੱਕਿਕ ਕਹਿ ਵਲੀ ਕਹਿ ਕੁਤਬ ਕਹਿ ਅਬਦੌਲ ਕਹਿ ਤਵੰਗਰ ਕਹਿ ਸਿਕੰਦਰ ਕਹਿ ਕਲੰਦਰ ਤੂੰ ਨਹੀਂ ਸੁਣਿਆ ਜਿਹੜੇ ਅਲੀ ਵਾਲੇ ਹਲਾਲੀ ਆਏ ਬੈਠੇ ਹੋ ਮਸਤ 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 ਨਹੀਂ ਸੁਣਿਆ ਨੀਂਦ ਚੋਂ ਉੱਠਿਆ ਉੱਠ ਕੇ ਗੁਸਲ ਕੀਤਾ ਉਸ ਵਜ਼ੂ ਕੀਤਾ ਉਸ ਨਮਾਜ਼ ਪੜ੍ਹੀ ਉਸ ਇਹ ਨਹੀਂ ਸੁਣਿਆ ਇਤਨਸ ਪੜ੍ਹੀ ਤੋਂ ਰੱਪੜ ਕੇ ਪਰਦਾ ਵਾਹਦਤ ਕੋਲ ਸਜਦਾ ਕੀਤਾ ਉਸ ਮਸਲੇ ਦੀ ਗੱਲ ਹੀ ਨੇ ਇੱਥੇ ਹੀ ਤਾਂ ਉਸੇ ਨੂੰ ਸਜਦਾ ਕਰੇ ਦਾ ਸੁਭਾਨ ਰੱਬੀ ਅਲ ਆਲਾ ਵਾ ਬਿਹਮਦਈ ਹੁਣ ਤੋੜ ਆਪਣੇ ਅੱਖ ਲਈ ਸਜਦਾ ਕਰਿਆ ਨਾ ਸੁਣਿਆ ਹੈ ਨਾ ਪੜ੍ਹਿਆ ਹੈ ਹਾਏ ਜਿਹੜੇ ਮਾਰਫਤ ਵਾਲੇ ਬੰਦੇ ਬੈਠੇ ਉਹਨਾਂ ਨੂੰ ਦਾਵਾ ਦੇ ਰਿਹਾ ਕਿ ਬਲਾਰਦ ਕਰ ਰਿਹਾ ਪਹੁੰਚੇ ਕਰ ਸ਼ੇ ਆਜ਼ਮੀ ਤੇ ਨਾ ਸਜਦਾ ਆਨਾ ਫੇਕਾ ਬਚਾ ਚੀਦਾ ਆ ਫਰਜ਼ ਕਰ ਕੇ ਦਸਵੇਂ
ਤਵਾਫੇ ਅਲੀ ਦੀ ਮਾਂ ਦਾ ਤਵਾਫ ਬੈਤੁਲਤ ਫਰਲ ਕਰ ਦਸਵੇ ਓ ਜਿਥਾ ਚਾਚੀ ਸੁਣਿਆ ਆਰਿਸ਼ ਕੀ ਬਾਤ ਪਵੈ ਸੁਣਿਆ ਆਰਿਸ਼ ਤੁਹਾਡੀ ਹਯਾਤੀ ਹੋਵੇ ਮੌਲਾ ਤੁਹਾਨੂੰ ਵੱਡੇ ਰੰਗ ਲੈ ਇਮਾਮ ਜ਼ਮਾਨਾ ਤੁਹਾਨੂੰ ਆਪਣੇ ਹਿਫਜ਼ ਓ ਮਾਨ ਚ ਹੁਣ ਇਤਨਾ ਕਾਫੀ ਸਮਝੋ ਮੌਲਾ ਬਿਮਾਰਾਂ ਨੂੰ ਸ਼ਫਾ ਦੇਵੇ ਮੌਲਾ ਮਕਰੂਜ਼ਾਂ ਦੇ ਕਰਜ਼ ਖਤਮ ਕਰੇ ਇਹ ਗੱਲ ਹੈ ਬਸ ਮੇਰੇ ਬਾਅਦ ਹੁਣ ਪੜ੍ਹਾਉਣ ਵਾਲੇ ਪੜ੍ਹਦੇ ਮੇਰੀ ਇਤਨੀ ਹਾਜ਼ਰੀ ਜੂ ਨਾ ਆਖਿਆ ਸਿਰਫ ਫਜ਼ਾਇਲ ਪੜ੍ਹੋ ਜੋ ਖੁਸ਼ ਜੀ ਜੀ ਬਾਬਾ ਜੀ ਇਹਨਾਂ ਨੂੰ ਆਉਂਦਾ ਹੀ ਨਹੀਂ ਨਾ ਬਾਬਾ ਜੀ ਆਹ ਨਾ ਤਾਂ ਲਿਖ ਕੇ ਦਿੱਤੀ ਹੋਈ ਸੀ ਜੀ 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 ਚਲੋ ਤੇਰੀ ਹਯਾਤੀ ਹੋਵੇ ਜਿਹੜੇ ਰੋਣ ਆਏ ਹੋ ਕਿ ਆਪਣੇ ਵਤਨ 'ਤੇ ਬਹਿ ਕੇ ਬੇ ਵਤਨਾਂ ਨੂੰ ਰੋਵਾਂ ਹਾਏ ਕਰ ਛੁੜਿਆ ਇਹਨਾਂ ਬੱਚਿਆਂ ਨਾਲ ਸਿੱਧੇ ਹੋ ਬਣ ਜਿਹੜੇ ਨਹੀਂ ਰਹਿੰਦੇ ਹੁਸੈਨ ਦੇ ਕੁਝ ਨਹੀਂ ਲੱਗਦੇ ਮੈਂ ਗਰੀਬ ਸਿੰਘ ਅੱਧੀ ਦੁਆ ਨੇ ਤੁਹਾਡੀਆਂ ਹੰਝੂ ਬਤੂਲ ਦੀ ਬਾਰਗਾਹ 'ਚ ਮਨਜ਼ੂਰ ਹੋਵਣ ਅੱਗੇ ਮੇਰਾ ਅਜ਼ੀਜ਼ ਪੜਦਾ ਪਿਆ ਜੀ ਰਿਹਾਈ ਬਹਿਣ ਦੇ ਨਾਲ ਗੱਲਾਂ ਕਰਨੀਆਂ ਸਜਾਦ ਆਇਆ ਬਈ ਛੇ ਸੱਤ ਮਿੰਟ ਦੀ ਆਖੋ ਤਾਂ ਮੈਂ ਬਹਿ ਜਾਵਾਂ ਸਜਾਦ ਆਇਆ ਫੁੱਫੀ ਮੁਬਾਰਕ ਉਹ ਵੀ ਕੈਦ ਰਿਹਾ ਹੋ ਗਈ ਹੈ ਸ਼ਾਬਾਸ਼ ਅਲੀ ਦੀ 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 ਆਵਾਜ਼ ਆਈ ਹੈ ਹੁਣੇ ਨਾਲ ਰਿਹਾਈਆਂ ਦੇ ਹੁਕਮ ਸੁਣਾ ਦਿੱਤੇ ਨੇ ਹਾਏ ਕਰ ਛੁੜਿਆ ਮੇਰਾ ਕੈਦਖਾਨੇ ਦੇ ਨਾਲ ਰੂਹ ਅਜਾ ਹੁਣ ਆ ਰਲਿਆ ਮੈਂ ਤੇਰੇ ਨੌਕਰਾਂ ਤੇਰੀਆਂ ਕੂਖਾਂ ਮਨਜ਼ੂਰ ਹੋਵੇ ਮੈਂ ਤਾਂ ਬਿਰਾਹ ਦੀ ਮੁਹੱਬਤ ਦੇ ਵੈਣ ਹੁਣ ਕਰਨੇ ਸਜਾਦਾ ਦਾ ਫੁੱਫੀ ਮੇਰਾ ਹੁਕਮ ਨਹੀਂ ਸ਼ਜੀ ਹਾਕਮੇ ਸ਼ਾਮ ਬਗੈਰਾ ਤਾਖਿਆ ਹੈ ਅਲੀ ਦੀ ਦੀਦੀ ਆਵਾਜ਼ ਆਈ ਉਹਨੂੰ ਪਤਾ ਲੱਗ ਗਿਆ ਨਾ ਜੋ ਆਲੀਆ ਹੱਕ ਤੇ ਤੇਰੀ ਜ਼ਿੰਦਗੀ ਹੋਵੇ ਸਜਾਦਾ ਦਾ ਪੱਪੀ ਉਹਨੂੰ ਅੱਗੇ ਹੀ ਪਤਾ ਹੈ ਤੁਸੀਂ ਹੱਕ ਤੇ ਹੋ ਤੂੰ ਅਲੀ ਦੀ ਹੈ ਤੂੰ ਫਾਤਿਹਾ ਸ਼ਾਮ ਹੈ ਤੂੰ ਮੋਸਨਾ ਇਸਲਾਮ ਹੈ ਅਲੀ ਦੀ ਦੀਦੀ ਆਵਾਜ਼ ਆਈ ਮਾਂ ਮੋ ਇਨਸਾਫ ਕੀਤਾ ਹੀ ਮੈਂ ਫਾਤਿਹਾ ਨਾ ਹਾਂ ਪੱਪੀ ਤੁਸੀਂ ਫਾਤਿਹਾ ਹੋ ਸੱਜਾਦ ਜਿਹੜੇ ਫਾਤੇ ਹੋਵੇ ਨੇ ਉਹ ਆਪਣੀਆਂ ਸ਼ਰਤਾਂ ਮਨਾਉਂਦੇ ਨੇ ਜਿਹਨਾਂ ਝੋਲੀਆਂ 'ਚ ਪੁੱਤਰ ਨਾ ਹੋਵੇ ਝੋਲੀਆਂ ਫੈਲਾ ਪਵੇ ਆ ਲੱਗੇ ਵਾਂਜੋ ਸੁਣਵਾਂਜਾ ਆਖ ਮੇਰੀ ਫੁੱਫੀ ਫਾਤਿਹਾ ਸ਼ਾਮ ਪਈਆ ਦੀਏ ਸਾਡੀਆਂ ਚਾਰ ਸ਼ਰਤਾਂ ਮਨਜ਼ੂਰ ਕਰ ਤਾਂ ਸਾਨੂੰ ਰਿਹਾਈ ਦੇ ਵਰਨਾ ਤੇਰੀ ਸ਼ਾਮ ਨਾਲ ਮੇਰਾ ਮਿਜ਼ਾਜ ਹੁਣ ਆ ਰਲਿਆ ਹੈ ਕੀ ਬਾਤ ਹੈ ਸਾਹੀਵਾਲ ਵਾਲਿਓ ਤੁਹਾਨੂੰ ਮੌਲਾ ਵਸਦਿਆਂ ਰੱਖੇ ਸਜਾਦਾ ਤਾਂ ਫੁੱਫੀ ਕਿਹੜੀ ਕਿਹੜੀ ਸ਼ਰਤ ਅਲੀ ਦੀ ਦੀਦੀ ਆਵਾਜ਼ ਆਈ ਪਹਿਲੀ ਸ਼ਰਤ ਸਰ ਸ਼ੋਧਾ ਦੇ ਸਾਡੇ ਸ਼ਕਤੀ ਸਾਹਿਬ ਦੂਈ ਸ਼ਰਤ ਲੁਟਕਰ ਬੱਲਾ ਦਾ ਸਮਾਨ ਤ੍ਰੀ ਸ਼ਰਤ ਰਾਏ ਮਹਮਲ ਚੌਥੀ ਸ਼ਰਤ ਬਸ਼ੀਰ ਪੁੱਜ ਜ਼ਲਮ ਦਾ ਮਹਾਰੀ ਦਰਦ ਛਾਏ ਕੀਤੀ ਆਈ ਮੈਂ ਤੇਰਾ ਨੌਕਰ ਹਾਂ ਮੈਂ ਸਾਰੀਆਂ ਗੱਲਾਂ ਛੋੜ ਦਿੱਤੀਆਂ ਨੌਕਰ ਹਾਂ ਤੇਰੀ ਜ਼ਿੰਦਗੀ ਦਾ ਰਾਹ ਹੋਵੇ ਤੂੰ ਤਾਂ ਸਹੀ ਆ ਦੇ ਤੁਸੀਂ ਤਾਂ ਬਹੁਤ ਬੜੇ ਆਜ਼ਾਦਾਰ ਹੋ ਰੋਕਿਆ ਤਾਂ ਫੁੱਫੀ ਤੇ ਮੈਂ ਲੁਟਕਰ ਬੱਲਾ ਦੇ ਸਮਾਨ ਚ ਕੇ ਮੰਗਾਂ ਅਲੀ ਦੀਦੀ ਦੀ ਆਵਾਜ਼ ਆਈ ਹੈ ਸਭ ਤੋਂ ਪਹਿਲੇ ਮੰਗੇ ਪਿਓ ਦੀ ਅੰਗਲ ਸ਼ਾਬਾਸ ਤੈਨੂੰ ਰੋਮਣ ਨਹੀਂ ਆਉਂਦਾ ਅੰਗਲ ਦੇ ਨਾਲ ਤੇਰੇ ਬਾਬੇ ਗਰੀਬ ਦੀ ਮੁੰਦਰੀ ਆਈ ਨੌਕਰਾਂ ਮੂੰਹ ਤੇ ਮਾਤਮ ਕਰਨ ਵਾਲਾ ਹੌਸਲਾ ਹਯਾਤੀ ਉਹ ਵੀ ਵਤ ਮੰਗੇ ਪਿਓ ਦਾ ਕਮਰਬੰਦ ਸੱਜਾਦ ਵਤ ਮੰਗੇ ਪਿਓ ਦੀ ਦਸਤਾਰ ਵਤ ਮੰਗੇ ਸਾਡੀਆਂ ਚਾਦਰਾਂ ਬੇਵਾ ਭੈਣ ਦਾ ਦਾਜ ਸਕੀਨਾ ਦੇ ਦੁਰ ਅਸਗਰ ਦੇ ਚੋਲੇ ਅਕਬਰ ਦਾ ਗਾਨਾ ਕਾਸਿਮ ਦਾ ਸੇਰਾ ਯਾਰ ਕਿਹੜੇ ਦਰਦਾਂ ਵਾਲੇ ਬੰਦੇ ਆਏ ਬੈਠੇ ਹੋ ਨੌਕਰਾਂ ਜੀ ਨੌਕਰਾਂ ਨੌਕ ਹਯਾਤੀ ਹੋ ਵੀ ਤੇਰਾ ਨੌਕਰਾਂ ਬੈਠਾ ਵੱਤ ਉੱਠਿਆ ਅਲੀ ਦੀ ਦੀਦੀ ਆਵਾਜ਼ ਸੱਜਾਦ ਹੌਸਲਾ
ਸ਼ਾਮ ਚ ਅੱਲਾ ਤੂੰ ਬਗੈਰ ਹੀ ਆ, ਤੇਰੇ ਬਗੈਰ ਹੋਰ ਕੋਈ ਸਾਡਾ ਹੈ? ਆਇਆ ਕਮੀਨਾ, ਮੇਰੀ ਫੁੱਫੀ ਫਾਤਿਹਾ ਸ਼ਾਮ ਪਈ ਆਦੀ ਏ, ਸਾਡੀਆਂ ਚਾਰ ਸ਼ਰਤਾਂ ਮਨਜ਼ੂਰ ਕਰ। ਇਹਦਾ ਸਜਾਦ ਕਿਹੜੀ ਕਿਹੜੀ ਸ਼ਰਤ? ਪਹਿਲੀ ਸ਼ਰਤ, ਬਸ਼ੀਰਪੁਰ ਜ਼ਲਮ ਦਾ ਮਹਾਰ ਯਾਦ ਆ ਦੇਣਾ, ਮੈਂ ਤੇਰੇ ਵੇਖੀ ਦਾ ਨਾ ਵੇਖੇ ਪਿਆ ਹੈ। ਦੂਜੀ ਸ਼ਰਤ, ਹਾਏ ਤਰਾਏ ਮਾਮਲਾ ਸਾਹੀਵਾਲ ਵਾਲਿਆਂ ਅਸ਼ੀਆਂ ਸੁਣੀਆਂ, ਤਰੀ ਮਾਮਲਾ ਦਾ ਨਾਮ ਆਇਆ ਬੇਗੈਰਤ ਕੁਰਸੀ 'ਤੇ ਉੱਠਿਆ ਹੈ। ਸੱਜਾਦ ਦੀ ਅੱਖ ਚੱਕ ਪਾਈ ਸਰਿਆਜ, ਵੇਖਿਆ ਦਾ ਲਾਏ 53 ਆ ਮੰਗਦਾ ਤਰਾਏ। ਹਾਏ ਸਈਆ ਦਾ ਦਾ ਕਮੀਨਾ ਉਜਾੜ ਕੇ ਤਾਨੇ ਮਰੇ ਨਾ, ਮੇਰੀ ਕਿਹੜੀ ਸ਼ਾਇ ਬਚਾਈ ਆਈ? ਵਾਹ ਬਾਈ ਵਾਹ, ਨੌਕਰਾਂ ਨੌਕਰਾਂ ਮੇਰਾ ਪੂਰ ਬੱਚੀ ਤੜਾ ਗਿਆ ਯਾਰ, ਤਾਂ ਬੱਚੇ ਖੁਰਲਾਵੇਂ ਲੱਗ ਗਏ ਨੌਕਰਾਂ। ਤ੍ਰੀ ਸ਼ਰਤ ਜੀ ਨੌਕਰਾਂ ਬਾਈ ਸਾਹਿਬ, ਤ੍ਰੀ ਸ਼ਰਤ ਲੁੱਟ ਕਰ ਬਲਾ ਦਾ ਸਮਾਨ, ਕਹਿੰਦਾ ਜਿਹੜਾ ਮੇਰੇ ਕੋਲ ਮਾਲ ਹੈ ਉਹ ਮਾਲ ਲੈ ਲੈ, ਜਿਹੜਾ ਨਹੀਂ ਉਹਦੀ ਕੀਮਤ ਲੈ ਲੈ। ਸਜਾ ਦਾ ਤੂੰ ਕੀਮਤ ਭਰ ਸਕਦਾ? ਮੇਰੀਆਂ ਫੁੱਫੀਆਂ ਅਤੇ ਬੁਰਕੀਆਂ ਦੀ ਕੀਮਤ ਕਿਹ ਦਿਸ? ਹਯਾਤੀ ਆ ਵੀ ਹਾਏ ਕਰਨ ਵਾਲਾ, ਮੇਰੇ ਪਿਓ ਦੀ ਅੰਗਲ ਦੀ ਕੀਮਤ ਕਿਹ ਦੇਸੇ? ਸਜਾਦਾ ਦਾ ਬਗੈਰਤ ਲੁੱਟਣ ਵਾਲਾ ਤੂੰ ਜਾਂ ਤੇਰੀ ਫੌਜ, ਕਿਉਂ ਨਹੀਂ ਤੇਰੇ ਕੋਲ ਸਾਰਾ ਮਾਲ? ਅਦਾ ਸਜਾ ਤੇਰੀ ਇਮਾਮਤ ਦੀ ਕਸਮ ਆਈ, ਇੱਕ ਜਹ ਦੇ ਬੰਦੇ ਲੁੱਟਣ ਵਾਲੇ ਆਉਂਦੇ, ਮੈਂ ਤੈਨੂੰ ਸਾਰਾ ਮਾਲ ਵਾਪਸ ਕਰਾ ਦੇਵਾਂ। ਸਜਾ ਦੇ ਜੂ ਕੋਈ ਕਿੱਥੋਂ ਦਾ ਲੁੱਟਣ ਵਾਲਾ, ਕੋਈ ਕਿੱਥੋਂ ਦਾ ਲੁੱਟਣ ਵਾਲਾ? ਹਯਾਤੀ ਹੋ ਵੀ ਯਾਰ ਮੌਲਾ ਤੁਹਾਨੂੰ ਰੰਗ ਲਾਵੇ। ਚੌਥੀ ਸ਼ਰਤ ਸਰ ਸ਼ੋਦਾ ਦੇ ਖਤਮ ਪੜ੍ਹਾਈ, ਅੱਲਾ ਜਾਣਦੇ ਬੇਗੈਰਤਾਂ ਦਾ ਸਾਰੇ ਸਰ ਦੇ ਸਾਂ। ਮੁਕੱਦਮੀਨ ਲੋਕ ਪੜ੍ਹਦੇ ਹਨ, ਬਜ਼ੁਰਗ ਜ਼ਾਕਿਰ ਖਸੂਸਨ ਮੇਰੇ ਦਾਦੇ ਹਸਨ ਸ਼ਾਹ ਹੋਰੀ ਪੜ੍ਹਦੇ ਹਨ, ਲੇਕਿਨ ਸੁਣਦਾ ਰਹਿੰਦਾ ਭੈਣ ਅਤੇ ਬਿਰਾ ਦੀ ਵੱਡੀ ਮੁਹੱਬਤ। ਹੁਸੈਨ ਦਾ ਸਰ ਕਰੇ ਸਾ ਸਦੂਕ ਚ ਬੰਦ, ਭੈਣ ਸੱਦੇ ਬਿਰਾ ਲਗੇ ਵਜੇ, ਤਾਂ ਦੇ ਸਬਰ ਨਾ ਕੋਈ ਨਾ। ਸਜਾਦਾ ਦਾ ਠਹਿਰ ਮੈਂ ਫੁੱਫੀ ਤੋਂ ਪੁੱਛ ਲਵਾਂ, ਹੌਸਲਾ ਮੇਰਾ ਬੇਟਾ। ਸੱਜਾਦਾ ਆ ਕੇ ਡਿਠਸ ਇਸਤਕਲਾਲ ਦੀ ਖਾਲਕ ਸਈ ਆਜ਼ਾਦੀ, ਸਬਰ ਦੀ ਪਰਵਰਦਿਗਾਰ ਮਸਤੂਰ, ਮਲਕੇ ਤਹਾਰਤ ਮਰੀਮ ਕਰ ਬਲਾ, ਮਿੱਟੀ 'ਤੇ ਇੰਝ ਬੈਠੀ ਆਈ ਜਿਵੇਂ ਨਮਾਜ਼ੀ ਤਸ਼ਹੁਦ 'ਤੇ ਵਾਧਾ ਹੈ। ਸ਼ਰਮ ਹਯਾ ਦਾ ਖਾਲਕ ਸੈਯਦ ਰੋ ਰੋ ਕੇ ਦੇ ਫੁੱਫੀ ਫੁੱਫੀ, ਅਲੀ ਦੀਦੀ ਦੀ ਆਵਾਜ਼ ਜੀਵੇ ਸੱਜਾਦ। ਕਮੀਨਾ ਆਖਰੀ ਵੇਲੇ ਮੌਜਾ ਤਲਬ ਕਰਨ ਦਾ, ਸਜਾਦ ਕੀ ਆ ਮੌਜਾ? ਅਦੇ ਸਾਰੇ ਸਰ ਦੇ ਸਾਂ, ਲੇਕਿਨ ਸੁਣਦਾ ਰਹਿਣਾ ਭੈਣ ਅਤੇ ਬਿਰਾ ਦੀ ਵੱਡੀ ਮੁਹੱਬਤ। ਹੁਸੈਨ ਦਾ ਸਰ ਕਰੇ ਸਰ ਸੰਦੂਕ 'ਚ ਬੰਦ, ਹਾਂਜੀ ਭੈਣ ਸੱਦੇ ਬਿਰਾ ਲਗੇ ਵਜੇ, ਤਾਂ ਦੇ ਸਬਰ ਨਾ ਕੋਈ ਨਾ। ਹੈ ਅਲੀ ਦੀਦੀ ਦੀ ਆਵਾਜ਼ ਹੀ ਸਜਾਦ ਵੱਧ ਵਾਅਦਾ ਕਰ ਰਹੇ ਹੈ। ਅਦਾ ਨਹੀਂ ਫੁੱਫੀ, ਮੈਂ ਤੁਹਾਡੇ ਕੋਲ ਪੁੱਛਣ ਆਇਆ। ਮਸਤੂਰ ਦੀ ਆਵਾਜ਼ ਹੀ ਸਜਾਦ ਇਨਸਾਫ ਕਰ, ਮੈਂ ਵਤਨ ਛੋੜਿਆ ਹੁਸੈਨ ਦੇ ਸੰਗੇ, ਹਾਂ ਮੈਂ ਵਤਨ 'ਤੇ ਦੋਵੇਂ ਧੀਆਂ ਰੋਂਦੀਆਂ ਛੋੜ ਕੇ ਟੁਰੀਆਂ ਬਿਰਾ ਦੇ ਸੰਗੇ, ਮੈਂ ਪੁੱਤਰ ਮਰਾਇਣ ਬਿਰਾ ਦੇ ਸੰਗੇ, ਮੈਂ ਚਾਦਰ ਲੁਟਾਈਏ ਬਿਰਾ ਦੇ ਸੰਗੇ, ਮੈਂ ਕੜੀਆਂ ਪਾਈਆਂ ਬਿਰਾ ਦੇ ਸੰਗੇ, ਮੈਂ ਕੈਦ ਨਹੀਂ ਪਾਈਏ ਬਿਰਾ ਦੇ ਸੰਗੇ। ਇਹ ਤਾਂ ਨਾ ਬਿਰਾ ਦੇ ਸਰ, ਮੈਂ ਅਲੀ ਦੀ ਧੀ, ਅਗਰ ਮੈਂ ਜ਼ੈਨਬ ਸਦਾ ਸ਼ਾਮ ਹੀ ਮਦੀਨੇ ਤਾਈਂ ਟੁਰਦੀ ਆਵੇ। ਸ਼ਾਬਾਸ਼ ਤੁਹਾਡੀ ਹਯਾਤੀ ਹੋਵੇ, ਲਗਾ ਮੰਜ ਉਸ ਪੇ ਗੈਰਤ ਨੂੰ ਮੰਜਾ, ਤੇਰਾ ਨੌਕਰ ਆ ਸਰ ਸੰਦੂਕ ਬੰਦ ਕਰ ਦੇਵੇ, ਮਨਾਦੀ ਫਿਰਾ ਦੇਵੇ, ਆਪਣੀਆਂ ਵਸਤੀਆਂ ਔਰਤਾਂ ਨੂੰ ਮਕਾਨਾਂ ਦੀਆਂ ਛੱਤਾਂ 'ਤੇ ਚੜਾ ਦੇਵੇ। ਮੈਂ ਬਿਰਾ ਨੂੰ ਸਦੇਨੀ ਹਾਂ, ਸ਼ਾਮ ਦੀਆਂ ਵਸਤੀਆਂ ਵੇਖਣ ਕਦੇ ਜ਼ੈਨਬੀ ਵਸਤੀ ਆਈ, ਹਾਏ ਤਾਂ ਕਰ ਛੋੜੋ 18 ਬਿਰਾਵਾਂ ਦੀ ਭੈਣ ਆਈ, ਮੇਰੇ ਘਰ 18 ਈਦਾਂ ਦੀਆਂ, ਮੇਰਾ ਰਿਹਾ ਜੂ ਕੋਈ ਨਾ। ਸ਼ਾਬਾਸ਼ ਤੁਸੀਂ ਜੋੜਾ ਨੌਕਰਾਂ ਹਯਾਤੀ ਹੋ ਵੀ, ਮਾਤਮ ਕਰਨ ਵਾਲਾ ਤੇਰੀ ਜ਼ਿੰਦਗੀ ਦਾ ਰਾਜ਼ ਹੋਵੇ। ਸੱਜਾ ਦਾ ਕਮੀਨਾ ਸਰ ਸੰਦੂਕ ਬੰਦ ਕਰ, ਮਨਾਦੀ ਫਿਰਾ। ਪੂਰੀ ਸ਼ਾਮ 'ਚ ਮਨਾਦੀ ਹੋ ਗਈ, ਔਰਤਾਂ ਮਕਾਨਾਂ ਦੀਆਂ ਛੱਤਾਂ 'ਤੇ ਸਵਾਰ ਹੋ ਗਈਆਂ। ਇੱਕ ਬਈ ਦਰ ਵੇਖ ਕੇ ਦੀਆਂ ਭੈਣ ਅਤੇ ਬਿਰਾ ਦਾ ਇਮਤਿਹਾਨ ਹੈ, ਮਦੀਨੇ ਵਾਲੀ ਭੈਣ ਸੱਦਣਾ ਹੈ, ਕਰ ਬਲਾ ਦੇ ਗਰੀਬ ਬਿਰਾ ਵੱਜਣਾ ਹੈ। ਹਯਾਤੀ ਨੇ ਮੈਂ ਤੇਰਾ ਨੌਕਰ ਹਾਂ, ਇਸ ਬੇਗੈਰਾ ਤੱਕ ਸਿਪਾਹੀਆਂ ਵੰਜੋ, ਸ਼ਬੀਰ ਦਾ ਸਰ ਲਾਇਓ। ਸਿਪਾਹੀ ਆਏ ਨੇ, ਹੁਸੈਨ ਦਾ ਸਰ 'ਚ ਆਇਆ ਨੇ, ਤਸ਼ਤ 'ਚ ਰੱਖਿਆ ਨੇ, ਉੱਤੋਂ ਰੁਮਾਲ ਦਿੱਤੀ ਆਉਂਦੇ, ਟੁੱਟਦੇ ਜਾਂਦੇ, ਰੋਂਦੇ ਜਾਂਦੇ, ਆਦੇ ਆਉਂਦੇ ਨੇ, ਹੁਸੈਨ ਤੇਰੀ ਹਯਾਤੀ ਹੋਵੇ, ਹੁਸੈਨ ਹੁਸੈਨ ਆਮੜਾ ਜਾਂ ਤਾਂ ਆ ਪਾਵੇਂ ਆ। ਅਮਨ ਦੀਆਂ ਪੱਲੀਆਂ ਜ਼ਹਰਾ ਦੀਆਂ ਧੀਆਂ ਨੂੰ ਕਿਉਂ ਆਂਦੋਈ, ਜੰਗਲਾਂ 'ਚ ਕਿਉਂ ਰੁਲੇ ਹੋਈਏ, ਕੋਈ ਜੰਗਲਾਂ 'ਚ ਰੁਲਣ ਦੇ ਡਾ ਦੀਆਂ। ਸ਼ਾਬਾਸ਼ ਤੁਹਾਡੀ ਹਯਾਤੀ ਹੋਵੇ, ਉਹ ਤੇਰਾ ਨੌਕਰ ਆ। ਦੋ ਗਲੀਆਂ ਦੇ ਮੋੜ ਭਵਨ ਜਵਾਜ ਆਈਏ, ਸਿਪਾਹੀਆਂ ਬਾਈ ਕੇ ਵੇਖਣ, ਦੋ ਔਰਤਾਂ ਕੇ ਲਈ ਵੇਂਦੇ ਆਦਨ ਹੁਸੈਨ ਗਰੀਬ ਦਾ ਸਰ ਰਿਹਾ, ਅਦਨੀ ਸੇ ਮਜ਼ਲੂਮ ਦਾ ਨਾਂ ਇਹਨੇ, ਇੱਕ ਮਿੰਟ ਰੁਕ ਵਜੋ। ਇਹ ਰੁਕ ਗਏ, ਔਰਤਾਂ ਮਕਾਨ ਦੀ ਛੱਤ ਤੋਂ ਲੱਥੀਆਂ, ਸਰਾਂ ਤੋਂ ਚਾਦਰਾਂ ਲਾਈਆਂ ਨੇ, ਸ਼ਾਹ ਜੀ ਗੱਲ ਚਾਦਰਾਂ ਪਾਈਆਂ ਨੇ ਆਦੀਆਂ ਨੇ, ਇੱਕ ਮਿੰਟ ਸਰ ਲੈ ਕੇ ਖਲੋਤੇ ਰਹੋ, ਅਸਾਂ ਮੰਗੀਏ ਤੁਸੀਂ ਸਾਨੂੰ ਨਹੀਂ ਦੇਵਣਾ, ਕਿਉਂ ਜ਼ਾਲਿਮ ਬਾਦਸ਼ਾਹ ਹੈ, ਤੁਸੀਂ ਗਰੀਬ ਅਤੇ ਮੁਲਾਜ਼ਮ ਲੋਕ ਹੋ, ਤੁਹਾਡੀ ਹਯਾਤੀ ਹੋ ਰਵਾਉਣ ਵਾਲੇ ਹੋ।
اللہ جانتا ہے کھلو رہے ہیں اور سر ترمال اٹھائے ہاتھ جوڑے نا دین حسین حسین مدینے والا حسین توں ہے اکبر دا بابا توں ہے زینب دا ویر توں ہے زہرا دا لال توں ہے جبرائیل دے پراں تے سمن دا عادی توں ہے مہر نبوت تے سوار ہون والا توں ہے سید لب لینا وہ پترا مویا میں کیا بات ہے مولا انہیں جوانہ دیا حیاتیاں کرے جنہیں ماتم شروع کر دیتا ہے آدھی اللہ جی پال سنی نہ ہیں پندیاں ہیں جی خالی نہ والا میں سید اللہ بھلن سوچ کے پینے آئے پردیس تمام لائے بھینہ نالن در کربلا ہے سار شام ہے آج وطن ہوئے آ سوال کرو آ دنیا ویکھے آ کسے سوالی سوال کیتا کسے لجپال عطا کیتا آدھیاں تیری ذات دہ دیتو ہے بڑا کچھ جی اور کچھ نہ پنیا یہ پوچھنی شام کتنی بہن نال جولیاں پھیلا پویا ہے سید اللہ بلن میرے نال میری ترائے بہن کے نا نے فرمائیں دن وڈی دے نام زینب اولیا اس تو چھوٹی دے نام ام کلثوم انہاں دوں تمہیں ڈھیر پیاری عباس دی بہن رکھیا واہ بھائی واہ تھوڑی حیاتی ہوئے نوکراں دھیاں کتنیاں نال نہیں دو ایک دنیا تو ٹر گئی ایک داج لٹائی ودی ہے حرم کتنے نہ لینی دو اکبر دی ماں اصغر دی ماں رباب تے لڑلا ہاتھ چوڑے نے آدھی نے یہ کچھ پننی آئے رباب صدی لیلا صدی کلثوم صدی رکیہ صدی دی کبرا صدی چٹے والا لی دائی فضا صدی ونجے یا نہ ونجے تیری مرضی تے جس بھائن دنا مشہور ہو گئے نا شام چ ام المسائے وائے کیا بات ہے تواڈی تواڈی زندگی ہوئے مولا انہاں بچیاں دی حیاتی کرے نوکرا جدا او بھین صدی ضرور لگا ونجے دشمن زمانہ ہی بھین نو شرم سار نہ کرے ہائے فرمیندن گھبریو نہیں او دے صدن دی دیر میرے ونجن دی دیر کائی نہیں حیاتی او وی ختم پڑھائی ساریاں گلاں چھوڑ دتیاں سارا آیا صندوق اج بند ہو گیا حیاتی او وی اس بغیرت آکھیا میں تیرے نوکر ہاں جی دا نام مشہور ہو گیا ام المصائب جدا وہ بہن صدی ضرور لگا ونجے سر صندوق بند ہو گیا اس بغیر تھا کہ سجاد ونج پھپھی نو آکھ برا نو سدے ہائے والد صاحب فرمیندے ہیں سجاد آئے مٹی تے بیٹھی آئی رو رو کے دے پھپھی پھپھی علی دی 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 آواز آئی جیوے عابد پھپھی بھرا دا سر صندوق وچ بند ہو گئی بھرا نو سد بزرگا دے اندو تلیاں ٹیک کے اٹھی ویں لگی ہے نہیں اٹھی سکی ہاں کمزور ہو گئی آئی نا علی دی دی جندا سی نہ ڈکسی او ماتم نہ کرسی نوکرا تہاڈا خادما فضا سہارا دی زندگی ہو وی مشکل دے نال اٹھی آئی علی دی دی سجیوں اشارہ کی تس کلثوم اٹھی ہے کھبیوں اشارہ کی تس رکیہ اٹھی ہے تیاں بینہ سر دیوال کھولے نو بک بک مٹی دا بھرے آنے حال ہوئے اللہ والاں چ پایا نے شام نو زلزلہ آیا ہے سجادہ دا پھوپھی ایک منٹ رک من من دشمن تے ظالم دے دربار چپڑن دے وت بھرا نو سادوارے تیرا نوکراں دادا جی فرمیندے ہیں فضا کھلی آئی زندان دے دروازے تے سجاد پہنچے دربار دے دروازے تے فضا دی علی دی دی بطریہ دربار چپڑ گئی تریا بہن ادائی بائی ودائیں جی دے حسین دا سارا تیرا نوکر حقے مار گیا دیے رلے آیا سے کلی پئی وینیا اللہ جاندا ہے تالا ٹوٹا سر پرواز کیتا ہے سر دربار در ونجن لگا عورت چادر دے اشارے کرنے شروع کی دین رو رو گیا دین وے اجڑی بھائن دا بھیرا وے پردیسن بھائن دا بھیرا بھائن تا زندان اچ بیٹھی آئی نوکراں فرمائیں دین مائیاں میں مجبور نہ کرو دشمن دا دربارے
ਮੇਰੇ ਦੋਵੇਂ ਪੁੱਤਰ ਇਕੱਲੇ ਬੈਠੇ ਨੇ, ਖਤਮ ਪੜ੍ਹਾਈ ਨਾ ਕਰੇਂਦਾ ਸਾਰੀਆਂ ਗੱਲਾਂ, ਅੱਲਾ ਜਾਣਦਾ ਕੋਈ ਬੇਗੈਰਾ ਤਾਜ਼ੀਮ ਵਾਸਤੇ ਨਹੀਂ ਉੱਠਿਆ। ਸ਼ਬੀਰ ਦੇ ਸਰ ਨੇ ਚੱਕਰ ਲਾਉਣਾ ਸ਼ੁਰੂ ਕੀਤਾ ਹੈ, ਜਿਵੇਂ ਪਿਓ ਪੁੱਤਰ ਬੈਠਿਆਂ ਕੜੀਆਂ ਤੇ ਮੱਥਾ ਰੱਖਲੇ ਸਜਾਦਾ ਦੇ ਬਾਬਾ ਕੈਦੀ ਬਚੜੇ ਦਾ ਸਲਾਮ ਵੀ ਤੇਰਾ ਨੌਕਰਾ ਫਰਮੈਂਦੇ ਨੇ ਕਿਵੇਂ ਪਈ ਨਿਭਦੀ ਯਾਦ ਹੈ ਬਾਬਾ ਡਾਢੀ ਚੰਗੀ ਪਈ ਨਿਭਦੀ ਹਯਾਤੀ ਹੋਈ ਵੱਧ ਸ਼ਬੀਰ ਦੇ ਸਰ ਨੇ ਪਾਸ ਕੀਤਾ ਖਤਮ ਜ਼ਿੰਦਾਨ ਤੇ ਆ ਕੇ ਚੱਕਰ ਲਾਉਣਾ ਸ਼ੁਰੂ ਕੀਤਾ ਉਹ ਸਾਹੀਵਾਲ ਵਾਲਿਓ ਚੱਕਰ ਇੰਜ ਲੈਂਦਾ ਵਧਾ ਜਿਵੇਂ ਕੈਸ਼ ਗੁਲੀਂਦੀ ਹੈ ਤੇ ਨਹੀਂ ਲੱਭਦੀ ਉੱਠੀਏ ਗਾਉਣ ਗਾਜ਼ੀ ਦੀ ਭੈਣ ਰੁਕਈਆ ਆਦੀਏ ਬਿਸਮਿਲਾ ਲਾਇਆ ਮੈਂ ਤਾਂ ਨੌਕਰਾਂ ਦੀ ਝੋਲੀ ਆਜ ਰਹੀ ਰੁਬਾਬ ਆਦੀਏ ਲਾਇਆ ਮੈਂ ਤਾਂ ਅਸਗਰ ਦੀ ਮਾਂ ਦੀ ਝੋਲੀ ਆਜ ਰਹੀ ਲੈਲਾ ਆਦੀਏ ਲਾਇਆ ਮੈਂ ਤਾਂ ਸੋਹਣੇ ਅਕਬਰ ਦੀ ਮਾਂ ਦੀ ਝੋਲੀ ਆਜ ਰਹੀ ਕਲਸੂਮ ਆਦੀਏ ਲਾਇਆ ਮੈਂ ਤਾਂ ਬੇ ਔਲਾਦ ਭੈਣ ਦੀ ਝੋਲੀ ਆਜ ਰਹੀ ਉਹ ਜਵਾਨੋ ਕੈ ਦੀ ਝੋਲੀ ਹੈ ਸ਼ਬੀਰ ਦਾ ਸਰ ਨਹੀਂ ਆਇਆ ਫਿਜ਼ਾ ਜ਼ੈਨਬ ਦਾ ਮੋਢਾ ਲਾਇਆ ਹੈ ਆਦੀਏ ਝੋਲੀ ਕਰ ਬਿਰਾ ਨੂੰ ਵੱਡੀ ਤਕਲੀਫ ਆਉਂਦੀ ਆਈ ਜ਼ੈਨਬ ਆਦੀਏ ਮੈਂ ਤਾਂ ਗਏ ਵੇਲੇ ਦੀ ਇੰਤਜ਼ਾਰ ਬੈਠੀਆ ਯਕਦਮ ਭੈਣ ਦੀ ਝੋਲੀ ਚ ਆਇਆ ਏ ਭੈਣ ਦਾ ਸਰ ਜੁੰਮ ਗਿਆ ਦਇਓ ਕਿਨ ਗਈ ਏ ਮੈਡੀ ਉਲਫਤ ਵਿੱਚ ਜੈ ਵੱਖਰੀ ਕਾਇਦ ਨਿਭਾਈ ਮੈਂ ਦੇਖ ਰਿਹਾ ਨੱਥ ਨਾ ਜੋੜਨਾ ਮੈਂ ਦੇਖ ਰਿਹਾ ਜ਼ਿੰਦਾਨ ਦੇ ਵਿੱਚ ਨਹੀਂ ਨਜ਼ਰ ਸਕੀਨਾ ਰਾਧੇ।